बिस्मिल्लाह रहमान रहीम। दोस्तों अस्सलाम वालेकुम, तुसी वेख रहे हो पंजाबी राकेट साइंस चैनल लंदन तों। अज तुहाडी डेरेदारी ते मुमताज़ समाजी ते सियासी शख्सियत अहुदेदार ने इंटरनेशनल चौधरी ग्रुप दे जनाब चौधरी अजहर रिहानिया साहब चौधवाल दे नाल इन्हां दा तल्लक है। आओ इन्हां दे नाल गपशप लाने आ, इन्हां नूं पुछने आ कि इंटरनेशनल चौधरी ग्रुप इन्हां ने क्यों बनाए है, इहदे अगराज़ो मकासद की ने, कारकरदगी की है, और जिहड़ी मौजूदा सियासी रंगबाजियां पाकिस्तान दे विच चल रही ने इहदे बारे इंटरनेशनल चौधरी ग्रुप दा की कहना है, की नजरिया है। अस्सलाम वालेकुम चौधरी साहब, बहुत शुक्रिया तुसीं टाइम कढ़िया। जी सोवर बिस्मिल्लाह करा। वालेकुम असलाम भाईजान इमरान साहब, तुहाडा बहुत शुक्रिया। अल्लाह ताला तुहाडी इज्जत च उम्र च इजाफा करे कि तुसां सानूं इस काबिल समझिया कि अपने इस पंजाबी रॉकेट साइंस दा हिस्सा बनाया जे, और सानूं अपने दिल दी जिहड़ी ओह गल्लबात तुहाडे नाल शेयर करन दा मौका मिलिया। शुक्रिया चौधरी साहब। चूंकि पंजाबियों की डेरेदारी है, तुहाड़ियां गल्लां अमरीका, कैनेडा, यूके, यूरोप, अरबा मुल्कां च, पंजाब दे सारे जिलों च, ते पर न्यूजीलैंड, आस्ट्रेलिया, जिथे जिथे पंजाबी बैठे ने, माँ बोली पंजाबी नूं प्यार करन वाले तुहाड़ी गुफ्तगू सुनन दे, अपना तारफ जरा अपनी जबानी थोड़ा जा करा दिओ, ते नाले सानूं इह वी दसो कि चौधवाल कित्थे है, किहड़े जिले च। जी भाईजान बहुत शुक्रिया। सब तो पहला ही कहना बुधवाई है कनास्ताइन, मैं उस मालिक खालिक की जात का बेपना शुक्र अदा करना कि अल्लाह पाक की जात ने मैं इस काबल बनाया कि मैं मौका लगा तुहाडा मुखातब होने का, और अपनी आवाज है जी अपने नागरिक न पहुँचाने और शेयर करने का तुसा मैं मौका दिता है। सब तो पहला मैं अपना तारफ कराता चाहना कि मेरा नाम चौधरी अजहर रिहानिया, चौधवाल मेरा पिंड है गुजरात तो। जिस टाइम बरनाला रोड से जाइए फतेहपुर के नजदीक मेरा पिंड आता है, उस तो बाद जलालपुर तो जिस वक्त खरजा रोड से जाइए तो खोखा स्टाफ के नाल अगले चौधवाल पिंड आ जाता है। गुजर बरादरी ना मेरा तल्लक है। असी जरा आई सी जी यदा मकसद इंटरनेशनल चौधरी ग्रुप जरा बनाया है, ये सिर्फ और सिर्फ एक अमन तो मुहब्बत को कायम रखने वास्ते और आने वाली नस्ल में एक बेहतरीन मैसेज देने वास्ते बनाया है। इंसानियत की खिदमत, इंसानियत का एहतराम, मतलब कि यदा असल मंशूर असल मकसद है। ठीक है जी जी ये दसो कि ये ग्रुप कितों दा बनाया है, कितना अरसा हो गया। राजा साहब इस ग्रुप नो तकरीबन तकरीबन बनाए हैं, मेरे ख्याल के मुताबिक 7 से 8 साल हो गए जी। और असी जी भाईजान मैं इस ग्रुप का सदर जी। अच्छा सदर हो तुसी, की कारकर्दगी है जिदों दा तुसी ये ग्रुप बनाए है, हुण तक तुहाडी की परफॉर्मेंस है, आया कि कोई मीटिंग्स भी होंदियां ने तुहाडियां हफ्तावार या महीने बाद, किहड़े इशूज ते गलबात होंदी। जी भाईजान सब तो पहला तो मैं जरा इस चौधरी ग्रुप के उत्ते थोड़ी जी रोशनी पाना मुनासिब समझना वा कि वजह की है कि साढ़े कुछ नाजरीन या साढ़े मुआशरे एक थोड़ा जहा जरा लफज है चौधरी उन्होंने किसी होर नजरिए भी वेखते हैं, तो मैं थोड़ा शुक्रिया अदा करना कि चलो इस बहाने सानू इस उत्ते रोशनी पाने का मौका लगा है। मेरी जी जाती सोच है वो मुताबिक जरा चौधरी लफज वो एक लकब है, किसी जात ना वो कोई तलक नहीं है। जेड़ा चौधरी लफज है वह एक इंसानियत की खिदमत करने वाले का नाँ है, इंसानियत की इज्जत में इजाफा करने वाले का नाँ है, और जेड़ा बंदा अपने तो ज्यादा इज्जत अगले की करता है, ताबेदारी करता है, इंसानियत में मद्देनजर रखता है, दुखी इंसानियत की आवाज बनता है, मेरे जाति नजरिए के मुताबिक चौधरी का उन्होंने लकब दिता गया कि चौधरी असी इन जाति अपनी ना बना के मतलब कि अभी थोड़ा जा माजी जाने कि एक 10 साल का पुत्र हों तो पैर 50 साल का 60 साल के बजुर्ग बैठे होंगे ने उस सदरा मद्देनजर रख के आ गए नहीं बनाया है भी असी मतलब कि चंद दोस्त है मैं सी अपने भाईजान चौधरी नवाज रशीद रिहानिया साहब ने बानी ग्रुप ने चौधरी नसीम जट साहब ने भाई साहब जट साहब ने इस तरह मतलब कि असी एक मशवरा करके इस प्लेटफॉर्म का आगाज किया जिदे सारिया बरादरिया कट्ठिया होके अपने दिल की आवाज आउट ऑफ कंट्री रह के असी अपने जिले गुजरात के मुताबिक जी गल कर सकी ताकि अपनी आवाज और दुखी इंसानियत की खिदमत के हवाले से मुखातब हो सकी। और ये असं अल्लाह तला की जात का बड़ा शुक्र अदा करने कि कम अज कम 8 साल हो गए सामने एक ग्रुप बनाए हैं। 8 सालों के जितों तक हो सकता है एक पॉजिटिव एक्टिविटी मद्देनजर रखा हाँ, एक हर लिहाज की हर तरह की
ਅਸਾਂ ਦੁਖੀ ਇਨਸਾਨੀਅਤ ਦੀ ਖਿਦਮਤ ਵੀ ਕੀਤੀ ਹੈ ਔਰ ਦੁਖੀ ਇਨਸਾਨੀਅਤ ਦਾ ਅਸੀਂ ਅੱਲਾ ਦੇ ਫਜ਼ਲੋ ਕਰਮ ਦੇ ਨਾਲ ਸਹਾਰਾ ਵੀ ਬਣ। ਜੋ ਸਾਹਿਬ ਤੁਸੀਂ ਇਸ ਗਰੁੱਪ ਦਾ ਨਾਂ ਇੰਟਰਨੈਸ਼ਨਲ ਚੌਧਰੀ ਗਰੁੱਪ ਹੀ ਕਿਉਂ ਰੱਖਿਆ, ਨੈਸ਼ਨਲ ਚੌਧਰੀ ਗਰੁੱਪ ਕਿਉਂ ਨਹੀਂ ਰੱਖਿਆ, ਔਰ ਤੁਹਾਡੇ ਇਸ ਗਰੁੱਪ ਦੇ ਮੈਂਬਰਾਨ ਦੁਨੀਆ ਦੇ ਕਿਹੜੇ ਕਿਹੜੇ ਮੁਲਕ 'ਚ ਨੇ? ਜੀ ਭਾਈ ਜਾਨ, ਅਸੀਂ ਨੈਸ਼ਨਲ ਗਰੁੱਪ ਇਸ ਗੱਲੇ ਨਹੀਂ ਰੱਖਿਆ ਵੀ ਕਿ ਨੈਸ਼ਨਲ ਗਰੁੱਪ ਜਿਹੜਾ ਹੋਵੇਗਾ ਸਿਰਫ ਔਰ ਸਿਰਫ ਪਾਕਿਸਤਾਨ ਦੀ ਮੌਜੂਦ ਹਾਲਤ ਤੱਕ ਹੋਵੇਗਾ, ਤੇ ਜਿਸ ਵਕਤ ਇੰਟਰਨੈਸ਼ਨਲ ਹੋਵੇਗਾ ਤੇ ਇੰਟਰਨੈਸ਼ਨਲ ਦੇ ਵਿੱਚ ਮਤਲਬ ਹੈ ਕਿ ਤਮਾਮ ਕਾਸਟਾਂ ਵੀ ਆਊਟ ਆਫ ਕੰਟਰੀ, ਮਤਲਬ ਹੈ ਕਿ ਸਾਰੇ ਸਾਡੇ ਭਾਈ ਨੇ ਦੋਸਤ ਨੇ ਜਿਹੜੇ ਆਊਟ ਆਫ ਕੰਟਰੀ ਰਹਿੰਦੇ ਨੇ, ਇਸ ਤੋਂ ਇਲਾਵਾ ਮਤਲਬ ਹੈ ਕਿ ਉਹ ਹਰ ਬਰਾਬਰੀ ਦੇ ਮਤਲਬ ਹੈ ਕਿ ਬੰਦੇ ਨੂੰ ਮੌਕਾ ਲੱਭ ਜਾਂਦਾ ਹੈ ਕਿ ਅਸੀਂ ਇਸ ਪਲੇਟਫਾਰਮ ਦਾ ਹਿੱਸਾ ਬਣ ਕੇ ਇਹਨਾਂ ਦੇ ਸ਼ਾਨਾ ਬਸ਼ਾਨਾ ਚੱਲ ਸਕੀਏ। ਤੇ ਭਾਈ ਜਾਨ, ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਮਤਲਬ ਇੱਕ ਗਰੁੱਪ ਬਣਾਇਆ ਹੈ ਜਿਹਦੇ ਵਿੱਚੋਂ ਸਾਡੇ ਭਾਈ ਜਾਨ ਚੌਧਰੀ ਨਵਾਜ਼ ਰਸ਼ੀਦ ਰਿਆਣੀਆ ਸਾਹਿਬ ਬਾਨੀ ਹੈ ਗਰੁੱਪ, ਉਹ ਦੁਬਈ ਨੇ, ਅਬੂ ਧਾਬੀ ਬਿਜ਼ਨਸਮੈਨ ਨੇ ਆਪਣਾ ਬਿਜ਼ਨਸ ਇਹਨਾਂ ਦਾ ਉੱਥੇ। ਇਸ ਤੋਂ ਇਲਾਵਾ ਚੇਅਰਮੈਨ ਚੌਧਰੀ ਨਸੀਮ ਜੱਟ ਸਾਹਿਬ ਨੇ, ਉਹ ਮਤਲਬ ਇੱਕ ਸਾਊਦੀਆ ਨੇ, ਔਰ ਸਾਡੇ ਭਾਈ ਨੇ ਸਪੋਰਟਸ ਦੇ ਲੈਵਲ 'ਤੇ ਉਹਨਾਂ ਦਾ ਬਹੁਤ ਇੱਕ ਨਾਂ ਹੈ, ਚੌਧਰੀ ਅਲੀ ਹਸਨ ਚਾਂਦੀ ਸਾਹਿਬ ਲੱਖਣਵਾਲ ਦੇ, ਉਹ ਸਵਿਟਜ਼ਰਲੈਂਡ ਨੇ। ਸਾਡੇ ਭਾਈ ਜਨਾਬ ਚੌਧਰੀ ਗੁਲਜ਼ਾਰ ਅਹਿਮਦ ਸਾਹਿਬ ਨੇ ਬੱਟੋਵਾਲ ਤੋਂ, ਉਹ ਸਪੇਨ ਹੁੰਦੇ ਨੇ। ਸਾਡੇ ਜਨਾਬ ਬਹੁਤ ਲੱਖਣਵਾਲ ਦੇ ਨਹੀਂ, ਜੀ ਜੀ ਸੋਰੀ ਸੋਰੀ ਭਾਗੋਵਾਲ ਦੇ, ਜੀ ਜੀ ਤੇ ਇਸ ਤੋਂ ਇਲਾਵਾ ਮਤਲਬ ਹੈ ਕਿ ਸਾਡੇ ਭਾਈ ਗੁਲਜ਼ਾਰ ਅਹਿਮਦ ਸਾਹਿਬ ਉਹ ਸਪੇਨ ਤੋਂ ਨੇ, ਚੌਧਰੀ ਮੁਰਾਦ ਗੁਜਰ ਡੋਗਾ ਸਾਹਿਬ ਇਟਲੀ ਤੋਂ ਨੇ, ਯਾਨੀ ਕਿ ਇਹ ਇਟਲੀ ਦੇ ਜਿਹੜੇ ਮੈਂ ਨਾਂ ਲਏ ਨੇ ਇਹ ਉਸ ਕੰਟਰੀ ਦੇ ਸੱਦਰ ਨੇ, ਔਰ ਇਹਨਾਂ ਦੇ ਮਤਲਬ ਹੈ ਕਿ ਸੀਨੀਅਰ ਨਾਇਬ ਸੱਦਰ ਸੱਦਰ ਔਰ ਤਮਾਮ ਅਹੁਦੇ ਜਿਹੜੇ ਨੇ ਉੱਥੇ ਦੀਆਂ ਬਾਡੀਆਂ ਮੁਕੰਮਲ ਨੇ, ਉਹ ਮਤਲਬ ਹੈ ਕਿ ਇਹਨਾਂ ਨੂੰ ਗਾਈਡ ਕਰ ਰਹੇ ਨੇ ਇਤਲਾਫ। ਠੀਕ ਹੈ ਜੋ ਸਾਹਿਬ, ਇਹ ਦੱਸੋ ਕਿ ਤੁਹਾਡਾ ਇੰਟਰਨੈਸ਼ਨਲ ਚੌਧਰੀ ਗਰੁੱਪ ਕਿਸ ਕਿਸਮ ਦੇ ਮਸਾਇਲ ਤੇ ਜ਼ਿਆਦਾ ਤਵੱਜੋ ਦੇ ਕੇ ਕੰਮ ਕਰ ਰਿਹਾ? ਭਾਈ ਜਾਨ, ਅੱਜ ਤੋਂ ਕੋਈ ਥੋੜ੍ਹਾ ਜਿਹਾ ਅਰਸਾ ਪਹਿਲਾਂ, ਸਾਲ ਕੁ ਡੇਢ ਸਾਲ ਪਹਿਲਾਂ ਦੀ ਗੱਲ ਜੇ, ਕਿ ਅਸਾਂ ਆਪਸ ਦੇ ਵਿੱਚ ਸਾਰਿਆਂ ਭਰਾਵਾਂ ਸਲਾਹ ਕੀਤੀ ਕਿ ਇੱਕ ਕੈਂਪ ਲਵਾਉਂਦੇ ਹਾਂ ਜਿਹੜਾ ਯੂਨੀਅਨ ਕੌਂਸਲ ਲੈਵਲ ਦੇ ਉੱਤੇ ਹੋਵੇ, ਔਰ ਫਲਾਈ ਕੰਮ ਮਤਲਬ ਹੈ ਕਿ ਸਾਡੇ ਇਸ ਗਰੁੱਪ ਦਾ ਮਕਸਦ ਹੀ ਫਲਾਈ ਤਨਜ਼ੀਮ ਹੈ। ਅਸੀਂ ਉਹ ਸਾਰਿਆਂ ਭਰਾਵਾਂ ਨੇ ਆਪਸ 'ਚ ਸਲਾਹ ਕਰਕੇ ਕਿ ਮੈਂ ਆਪਣੇ ਪਿੰਡ ਚੋਦੋਵਾਲ ਦੇ ਵਿੱਚ ਮਤਲਬ ਹੈ ਕਿ ਇੱਕ ਕੈਂਪ ਲਵਾਇਆ ਸੀ, ਆਈ ਟੈਸਟ ਮੈਡੀਕਲ ਕੈਂਪ ਸੀ, ਜਿਹਦੇ ਵਿੱਚ ਡਾਕਟਰ ਜਿਹੜੇ ਨੇ ਉਹ ਮਤਲਬ ਕਿ ਅਸਾਂ ਸਪੈਸ਼ਲਿਸਟ ਬੁਲਾਏ ਸਨ, ਔਰ ਉਹਦੇ ਵਿੱਚ ਅਸਾਂ ਆਪਣਾ ਕਿਹਦੇ ਨਾਲ ਦਾ ਫ੍ਰੀ ਮੈਡੀਸਨ ਦਿੱਤੀ ਸੀ, ਫ੍ਰੀ ਡਰਾਪ ਦਿੱਤੇ ਸਨ, ਔਰ ਫ੍ਰੀ ਚਸ਼ਮੇ ਦਿੱਤੇ ਸਨ, ਅਲਬਤਾ ਕਿ ਅਸਾਂ ਉਹ ਫ੍ਰੀ ਆਪਰੇਸ਼ਨ ਵੀ ਕੀਤੇ ਕਰਵਾਏ ਸਨ, ਮਤਲਬ ਕਿ ਐਸੇ ਇੰਟਰਨੈਸ਼ਨਲ ਚੌਧਰੀ ਗਰੁੱਪ ਦੇ ਪਲੇਟਫਾਰਮ। ਇਸ ਤੋਂ ਹਟ ਕੇ ਸਾਡੇ ਮਤਲਬ ਕਿ ਪੰਜਾਬ ਪੁਲਿਸ ਸਾਡੀ ਉਹ ਮੁਹਾਫਜ਼ ਹੈ, ਸਾਡੇ ਵਾਸਤੇ ਉਹ ਬਿਹਤਰੀਨ ਕਾਰਕਰਦਗੀ ਕਰਦੀ ਹੈ, ਦਿਨ ਰਾਤ ਆਪਣੀ ਮਤਲਬ ਕਿ ਮਾਮਲਾਤਾਂ ਨੂੰ ਡਿਊਟੀ ਨੂੰ ਇੱਕ ਫਰਜ਼ ਸਮਝ ਕੇ ਸਾਰ ਅੰਜਾਮ ਦਿੰਦੇ ਨੇ। ਅਸੀਂ ਉਹਨਾਂ ਦੀ ਇਸ ਮੁਹੱਬਤ ਨੂੰ, ਇਸ ਪੁਰ ਅਮਨ ਅਮਾਲ ਨੂੰ ਮੱਦੇਨਜ਼ਰ ਰੱਖਦੇ ਹਾਂ। ਇੱਜ਼ਤ ਮਾਬ ਕਾਬਲੇ ਇਤਰਾਮ ਜਨਾਬ ਡੀ ਐਸ ਪੀ ਚੌਧਰੀ ਸ਼ਹੀਦ ਸਾਹਿਬ ਜਿਹੜੇ ਨੇ, ਔਰ ਸਾਡੇ ਮੁਤਲਕਾ ਥਾਣਾ ਦੌਲਤਾ ਨਗਰ ਤੋਂ ਐਸ ਐਚ ਓ ਚੌਧਰੀ ਅਬਦੁਲ ਰਹਿਮਾਨ ਡੋਗਾ ਸਾਹਿਬ, ਉਸ ਕੈਂਪ ਦੇ ਜਿਹੜੇ ਨੇ ਚੀਫ ਗੈਸਟ ਸਨ, ਉਹਨਾਂ ਨੇ ਇਸ ਕੈਂਪ ਨੂੰ ਟਾਈਮ ਦਿੱਤਾ, ਉਹਦਾ ਦੌਰਾ ਕੀਤਾ, ਉਹਦੇ ਚੀਫ ਗੈਸਟ ਮੁੰਤਖਬ ਹੋਏ ਸਨ, ਔਰ ਇੱਕ ਬੜਾ ਬਿਹਤਰੀਨ ਔਰ ਬੜਾ ਜ਼ਬਰਦਸਤ ਜਿਹੜਾ ਇੱਕ ਸ਼ਾਨਦਾਰ ਮਤਲਬ ਇੱਕ ਕੈਂਪ ਲਵਾਇਆ, ਔਰ ਅਲਹਮਦੁਲਿਲਾ ਉਹ ਸਾਰੇ ਅਸੀਂ ਮਿਲ ਕੇ ਪਿੰਡ ਆਏ ਨੇ, ਔਰ ਮਤਲਬ ਇਹ ਕਿ ਜਿੰਨੇ ਵੀ ਇਸ ਪਲੇਟਫਾਰਮ ਤੇ ਅਸੀਂ ਦੋਸਤ ਸੀ ਉਹਨਾਂ ਨੇ ਮਿਲ ਕੇ ਉਹਨੂੰ ਅਸਾਂ ਕਾਮਯਾਬ ਕੀਤਾ, ਔਰ ਇੱਕ ਅੱਛਾ ਮੈਸੇਜ ਦਿੱਤਾ ਉਹਨਾਂ ਦੀ ਨਸਲ ਨੂੰ ਕਿ ਅਮਨ ਤੇ ਮੁਹੱਬਤ, ਇਨਸਾਨੀਅਤ ਦੀ ਖਿਦਮਤ, ਇਨਸਾਨੀਅਤ ਦਾ ਇਹਤਰਾਮ ਹੈ ਜਿਹੜਾ ਸਭ ਤੋਂ ਵੱਡੀ ਇਨਸਾਨ ਦੀ ਕਾਮਯਾਬੀ ਇਹ ਹੀ ਹੈ, ਔਰ ਇਹਨੂੰ ਇੱਜ਼ਤ ਦਿੱਤੀ ਜਾਏ, ਇਹਨੂੰ ਤਰਜੀਹ ਦਿੱਤੀ ਜਾਏ ਤਾਂ ਕਿ ਇਸ ਦੁਨੀਆਂ ਤੇ ਵੀ ਇੱਜ਼ਤ ਬਣ ਜਾਏ ਔਰ ਬਖਸ਼ਿਸ਼ ਦਾ ਸਬਬ ਵੀ ਅੱਲਾ ਦੇ ਘਰ। ਬਿਹਤਰੀਨ ਜੋ ਸਾਹਿਬ, ਇਹ ਦੱਸੋ ਕਿ ਅੱਜ ਕੱਲ੍ਹ ਜਿਹੜੀਆਂ ਪਾਕਿਸਤਾਨ ਦੇ ਵਿੱਚ ਨੈਸ਼ਨਲ ਲੈਵਲ ਤੇ ਸਿਆਸੀ ਰੰਗਬਾਜ਼ੀਆਂ ਚੱਲ ਰਹੀਆਂ ਨੇ ਕਿ ਜਿਹੜੀ ਪਾਰਟੀ ਆਉਂਦੀ ਹੈ ਦੂਜੀ ਪਾਰਟੀ ਨੂੰ ਅਹਿਲ ਤੇ ਨਾਅਹਿਲ ਦੇ ਖੇਲ ਖੇਲੇ ਜਾ ਰਹੇ ਨੇ, ਇਸੇ ਤਰ੍ਹਾਂ ਪਿਛਲੀ ਵਾਰੀ ਪੀਟੀਆਈ ਦੀ ਘੁੰਮਤ ਸੀ, ਇਮਰਾਨ ਖਾਨ ਸਾਹਿਬ ਨੇ ਦੂਜਿਆਂ ਨੂੰ ਟੰਗੀ ਰੱਖਿਆ, ਕੋਰਟ ਕਚਹਿਰੀਆਂ ਦੇ ਵਿੱਚ ਚੱਕਰ ਲਵਾਏ, ਸਜ਼ਾਵਾਂ ਹੋਈਆਂ, ਉਹਨਾਂ ਦਾ ਜ਼ੋਰ ਚੱਲ ਰਿਹਾ, ਤੇ ਅੱਜ ਖਾਨ ਸਾਹਿਬ ਨੂੰ ਉਹਨਾਂ ਨੇ ਨਾਅਹਿਲ ਕਰਾਰ ਦੇ ਦਿੱਤਾ ਜਿਹੜਾ ਪਾਕਿਸਤਾਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਪਾਕਿਸਤਾਨ ਨੇ। ਇਹ ਦੱਸੋ ਕਿ ਨੈਸ਼ਨਲ ਲੈਵਲ ਤੇ ਸਿਆਸੀ ਰੰਗਬਾਜ਼ੀਆਂ ਦੇ ਬਾਰੇ ਇੰਟਰਨੈਸ਼ਨਲ ਚੌਧਰੀ ਗਰੁੱਪ ਦਾ ਕੀ ਨਜ਼ਰੀਆ? ਭਾਈ ਜਾਨ, ਮੈਂ ਸਭ ਤੋਂ ਪਹਿਲਾਂ ਤੇ ਇਸ ਚੀਜ਼ ਨੂੰ ਅਗਾਹ ਕਰਨਾ ਵਾ ਕਿ ਇੰਟਰਨੈਸ਼ਨਲ ਚੌਧਰੀ ਗਰੁੱਪ ਸਿਆਸਤ ਔਰ ਮੁਨਾਫਕਤ ਤੋਂ ਪਾ ਕੇ ਇਹ ਮਤਲਬ ਹੈ ਕਿ ਕਿਸੇ ਵੀ ਕਿਸਮ ਦਾ ਇਹਦਾ, ਕਿਉਂਕਿ ਇਹਦਾ ਇੱਕ ਤੱਲਕ ਫਲਾਈ ਤਨਜ਼ੀਮ ਦੇ ਨਾਲ ਹੈ, ਇਹ ਕਿਸੇ ਵੀ ਸਿਆਸੀ ਹਵਾਲੇ ਤੋਂ ਮਤਲਬ ਹੈ ਕਿ ਜਿਹੜਾ ਉਹ ਕਿਸੇ ਵੀ ਕਿਸਮ ਦਾ ਬਿਆਨਬਾਜ਼ੀ ਦੇਣਾ ਮੁਨਾਸਿਬ ਨਹੀਂ ਸਮਝਦਾ ਹੈ ਵੀ। ਉਹਦੀ ਵਜ੍ਹਾ ਕੀ ਹੈ ਕਿ ਸਾਡੇ ਗਰੁੱਪ ਦੇ ਵਿੱਚ ਕਾਫ ਲੀਗ ਦੇ ਵੀ ਭਰਾ ਹੈ ਨੇ, ਨੂਨ ਲੀਗ ਦੇ ਵੀ ਹੈ ਨੇ, ਪੀ ਟੀ ਆਈ ਦੇ ਵੀ ਹੈ ਨੇ,
हाँ मैं अगर अपने एक जाति नजरिए के मुताबिक कोई इस गल का इजहार कर सकता तो वह मतलब एक अलग मैटर है, लेकिन ग्रुप में लैके सियासत के हवाले को खत्म करना मैं समझना मुनासिब नहीं। ਤੁਹਾਡੀ ਜ਼ਾਤੀ ਰਾਏ ਕੀ ਹੈ ਜਿਹੜਾ ਇਸ ਟਾਈਮ ਪਾਕਿਸਤਾਨ ਦੇ ਵਿੱਚ ਅਹਿਲ ਤੇ ਨਾ ਅਹਿਲ ਦੀ ਇਹ ਮਿਊਜ਼ੀਕਲ ਚੇਅਰ ਦਾ ਖੇਲ ਖੇਲਿਆ ਜਾ ਰਿਹਾ? ਰਾਜਾ ਸਾਹਿਬ ਤੁਸੀਂ ਬਾਦਸ਼ਾਹ ਔਰ ਮੇਰੇ ਨਾਲ ਬਹੁਤ ਜ਼ਿਆਦਾ ਤੁਹਾਡਾ ਪ੍ਰੈਕਟੀਕਲ ਐਕਸਪੀਰੀਅੰਸ ਹੈ, ਤੁਸੀਂ ਮਤਲਬ ਕਿ ਸੋਸ਼ਲ ਮੀਡੀਆ ਨਾਲ ਤੁਹਾਡਾ ਗਹਿਰਾ ਤਲਕ ਹੈ, ਔਰ ਮੈਂ ਉਹਦੇ ਵਿੱਚ ਇੱਕ ਇਹ ਗੱਲ ਕਰਨਾ ਵਾਂ ਕਿ ਨਫ਼ਰਤ ਦੀ ਦੁਨੀਆ ਦੇ ਵਿੱਚ ਸਿਆਸਤ ਦੇ ਡੇਰੇ ਨੇ, ਮੇਰੇ ਮੂੰਹ ਤੇ ਮੇਰੇ ਤੇ ਤੁਹਾਡੇ ਮੂੰਹ ਤੇ ਤੇਰੇ ਨੇ। जो कुछ हो रहा है ये जिन्ने भी लीडरान ने दौरान ने यह तो चलो मतलब कि अपने मामलात में लैके चलते ही ने और इन्होंने चलते ही रहने ने, लेकिन जिस कदर गरीब आवाम जी मतियान लिया जा रहा है, गरीब आवाम जी मतलब कि इस संजीदा चक्की के किसन होंगी है। अज एक गरीब आदमी है वो उठ के दिहाड़ी लाने जाता है शाम मतलब कि अपने घर कुछ लैके ना आवे है तो ना ही आपू धार बढ़न जगह होंगे और ना ही बच्चे मतलब कि सुख का खाना खा सकते हैं, ना ही महीने दिहाड़ी बिल देना होंगे, ना ही मतलब कि जो दुकाना तो सौदा धार लिया होंगे वो मतलब पैसे देने होंगे। ये भाईजान सारे का सारा एक गरीब आवाम का मतियान है और जाति इंतकामी जंग में लैके साडे लई जान ते चलते हैं, और मैं इस प्लेटफॉर्म के थ्रू मतलब कि मैं समझना मेरी खुशकिस्मती है चलो सू मैसेज देने का मौका लग गया है कि खुदारा तुम मतलब कि जाति अना और जाति इंतकामी जंग तू हट के ये पाकिस्तान साडा कलमे की बुनियाद पर सी आप सल्लल्लाहु अलैहि वसल्लम के इस्मे ग्रामी के मुताबिक चल रहा है, पकीजा धरती से अल्लाह ताला का दिता एक तोहफा से, अगर असी उस नजरिए उस पकीजा सोच न और कादे आजम के दिते हुए तोहफे को आजाद कराए मुल्क को लैके चलते तो अज साडा पाकिस्तान मतलब कदे भी गुलामी के मामलात संजीदगी का सामना और जो कुछ मौजूदा हालात अज के दिन हो रहे हैं ਸਾਡੀ ਵਾਰ ਨੂੰ ਨਹੀਂ ਸੀ ਮਤਲਬ ਕਿ ਇਸ ਟਾਈਮ ਦਾ ਸਾਹਮਣਾ ਕਰਨਾ ਪੈਂਦਾ, ਲੇਕਿਨ ਸਾਡੀ ਮਤਲਬ ਕਿ ਲੀਡਰਾਂ ਦੀ ਮਿਹਰਬਾਨੀ ਹੈ ਕਿ ਉਹਨਾਂ ਨੇ ਬਜਾਏ ਕਿ ਸਾਨੂੰ ਕਾਮਯਾਬੀ ਦਾ ਰਸਤਾ ਦੱਸਣ ਦੀ ਬਜਾਏ ਉਹਨਾਂ ਨੇ ਸਾਨੂੰ ਉਲਟਾ ਇੱਕ ਉਸ ਮਰਹਲੇ 'ਚ ਗੁਜ਼ਾਰਨਾ ਸ਼ੁਰੂ ਕਰ ਦਿੱਤਾ ਹੈ ਕਿ ਆਊਟ ਆਫ ਕੰਟਰੀ ਰਹਿਣ ਵਾਲੇ ਵੀ ਮਤਲਬ ਕਿ ਸਾਸੇ ਕੰਟਰੀ ਦੇ ਸ਼ਿਕਾਰ ਨੇ ਔਰ ਜਿਹੜੇ ਪਾਕਿਸਤਾਨ ਨੇ ਉਹ ਮਤਲਬ ਕਿ ਆਮ ਰੈਡੀ ਉਸ ਚੀਜ਼ ਦਾ ਸਾਹਮਣਾ ਵੀ ਕਰਦੇ ਨੇ, ਇਹ ਇੰਜ ਮਤਲਬ ਮੁਨਾਸਿਬ ਵੀ ਨਹੀਂ, ਇਹ ਸਾਡੇ ਆਊਟ ਆਫ ਕੰਟਰੀਆਂ ਵਾਲਿਆਂ ਵਾਸਤੇ ਸ਼ਰਮਿੰਦਗੀ ਦਾ ਬਹਿਸ ਵੀ ਹੈ ਔਰ ਨਾ ਕਾਬਲੇ ਬਰਦਾਸ਼ਤ। ਬਿਹਤਰੀਨ ਤੁਸੀਂ ਨਜ਼ਰੀਆ ਆਪਣਾ ਪੇਸ਼ ਕਰ ਰਹੇ ਹੋ ਚੋਈ ਸਾਹਿਬ, ਇਹ ਦੱਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਜ਼ਾਤੀ ਅਨਾ ਤੇ ਇੰਤਕਾਮੀ ਜੰਗ ਜਿਹੜੀ ਖੇਡੀ ਜਾ ਰਹੀ ਹੈ ਇਸ ਟਾਈਮ ਨੈਸ਼ਨਲ ਲੈਵਲ ਤੇ, ਕਿਆ ਇਹ ਤੁਹਾਡੇ ਗੁਜਰਾਤ ਲੈਵਲ ਤੇ ਵੀ ਇਹ ਫੈਕਟਰ ਮੌਜੂਦ ਹੈ ਜਾਂ ਸਿਰਫ ਨੈਸ਼ਨਲ ਲੈਵਲ ਤੇ ਸਿਆਸੀ ਜੰਗ ਜਿਹੜੀ ਜੀ ਰਾਜਾ ਸਾਹਿਬ ਰੂੜੀਆਂ ਦੇ ਉੱਤੇ ਪ੍ਰਧਾਨ ਨਹੀਂ ਲੱਭਦੇ ਤੇ ਦਾਨਿਸ਼ਮਾਨ ਦੇ ਨਿਸ਼ਾਨ ਨਹੀਂ ਲੱਭਦੇ, ਨਿਤ ਜਿਨ੍ਹਾਂ ਨਾ ਜੰਮਣ ਮਾਵਾਂ ਤੇ ਅੱਡੇ ਸੋਖੇ ਪਾਕਿਸਤਾਨ ਨਹੀਂ ਲੱਭਦੇ। ਜੇ ਅਸੀਂ ਉਸ ਨਜ਼ਰੀਏ ਨੂੰ ਮੱਦੇ ਨਜ਼ਰ ਰੱਖੀਏ ਨਾ ਕਿ ਅੱਡੇ ਸੋਖੇ ਪਾਕਿਸਤਾਨ ਨਹੀਂ ਲੱਭਦੇ ਆ ਤੇ ਸਾਨੂੰ 1947 ਦੀਆਂ ਦਿੱਤੀਆਂ ਕੁਰਬਾਨੀਆਂ ਸਾਡੇ ਸਾਹਮਣੇ ਮਤਲਬ ਕਿ ਇੱਕ ਸ਼ੀਸ਼ੇ ਦੀ ਤਰ੍ਹਾਂ ਨੇ ਸਬੂਤ ਨੇ ਕਿ ਅਸਾਂ ਇਸ ਪਾਕਿਸਤਾਨ ਨੂੰ ਕਿਸ ਤਰ੍ਹਾਂ ਕੁਰਬਾਨੀਆਂ ਦੇ ਕੇ ਆਜ਼ਾਦ ਕਰਾਇਆ ਔਰ ਕਿਸ ਤਰ੍ਹਾਂ ਮਤਲਬ ਕਿ ਇਹਦੇ ਮੁਹਾਫਜ਼ਾਂ ਨੇ ਮਤਲਬ ਕਿ ਬਾਰਡਰਾਂ ਦੇ ਉੱਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਨੇ ਔਰ ਕਈ ਤਰ੍ਹਾਂ ਦਾ ਸਾਹਮਣਾ ਕਰਕੇ ਆਪਣੇ ਇਸ ਪਾਕਿਸਤਾਨ ਨੂੰ ਬਚਾਇਆ ਹੈ, ਲੇਕਿਨ ਅਸੀਂ ਉਸ ਨਜ਼ਰੀਏ ਤੋਂ ਉਸ ਸੋਚ ਤੋਂ ਹਟਦਿਆਂ ਹੋਇਆਂ ਇੱਕ ਇਨਸਾਨ ਅਗਰ ਕੋਈ ਚੰਗਾ ਰੁੱਖ ਲੈ ਕੇ ਚੱਲਦਾ ਹੈ ਪਿਆ, ਮੈਂ ਕਿਸੇ ਦੇ ਇਸ ਗੱਲੇ ਨਹੀਂ ਕਰਦਾ, ਮੇਰੇ ਵਾਸਤੇ ਸਾਰੇ ਕਾਬਲੇ ਇਹਤਰਾਮ ਭਰਾ ਨੇ ਕਿਉਂਕਿ ਪਾਕਿਸਤਾਨ ਦੇ ਨੇ ਤੇ ਪਾਕਿਸਤਾਨ ਦੇ ਨਾਲ ਹੀ ਸਾਡੀ ਇੱਜ਼ਤ ਹੈ, ਪਾਕਿਸਤਾਨ ਦੇ ਨਾਲ ਹੀ ਸਾਡਾ ਮਾਣ ਸ਼ਾਨ ਹੈ, ਅਸੀਂ ਇੱਕ ਸਿਆਸੀ ਮਾਮਲਾਤ ਤੋਂ ਲੈ ਕੇ ਆਪਣੇ ਬਲੱਡ ਰਿਲੇਸ਼ਨ ਰਿਸ਼ਤੇਦਾਰਾਂ ਨਾਲ ਵੀ ਮਤਲਬ ਨਾਂ ਦਾ ਮਸਲਾ ਬਣਾ ਕੇ ਖਤਮ ਕਰਦੇ ਹਾਂ, ਲੇਕਿਨ ਇਹ ਸੋਚਾਂ ਨੂੰ ਸਾਨੂੰ ਖਤਮ ਕਰਨਾ ਚਾਹੀਦਾ ਹੈ, ਸਾਨੂੰ ਆਪਣੇ ਭੈਣਾਂ ਭਰਾਵਾਂ ਦੇ ਵਿੱਚ ਇੱਜ਼ਤ ਦਾ ਮੁਕਾਮ ਹਮੇਸ਼ਾ ਬਰਕਰਾਰ ਰੱਖਣਾ ਚਾਹੀਦਾ। ਜਿਹੜੀ ਇੰਤਕਾਮੀ ਜੰਗ ਦੇ ਹਵਾਲੇ ਤੋਂ ਰਾਜਾ ਸਾਹਿਬ ਨਾਲ ਮੁਖਾਤਬ ਹੋਇਆ ਵਾ ਕਿ ਅਗਰ ਅਸੀਂ ਆਪਣਾ ਅੱਜ ਤੋਂ 2018 ਤੋਂ ਲੈ ਕੇ ਤੇ 2023 ਦੀ ਗੱਲ ਕਰ ਲਈਏ ਤੇ ਇਹ ਤੇ ਆਈ ਹਕੂਮਤ ਇਮਰਾਨ ਖਾਨ ਸਾਹਿਬ ਦੀ, ਉਸ ਤੋਂ ਪਹਿਲਾਂ ਅਸੀਂ ਜਿਹੜੀ ਮੌਲਾਨਾ ਫਜ਼ਲ ਰਹਿਮਾਨ ਸਾਹਿਬ ਸਨ ਉਹ ਕਸ਼ਮੀਰ ਦੇ ਵਜ਼ੀਰ ਵੀ ਸਨ, ਆਪਣਾ ਜ਼ਰਦਾਰੀ ਸਾਹਿਬ ਸਨ ਜਿਹੜੇ ਉਹ ਮਤਲਬ ਮੁਲਕ ਦੇ ਸਦਰ ਵੀ ਸਨ, ਆਪਣਾ ਨਵਾਜ਼ ਸ਼ਰੀਫ ਸਾਹਿਬ ਸਨ ਜਿਹੜੇ ਉਹ ਮੁਲਕ ਦੇ ਵਜ਼ੀਰ ਆਲਾ ਵੀ ਰਹੇ ਨੇ, ਵਜ਼ੀਰ ਆਜ਼ਮ ਵੀ ਰਹੇ ਨੇ, ਮਤਲਬ ਕਿ ਕਮ ਅਜ਼ ਕਮ 30 ਸਾਲ ਉਹਨਾਂ ਦੀ ਹਕੂਮਤ ਰਹੀ ਹੈ ਔਰ 30 ਸਾਲ ਦੇ ਵਿੱਚ ਕੋਈ ਐਸਾ ਮਤਲਬ ਇੱਕ ਟਾਈਮ ਆਇਆ ਹੀ ਹੋਵੇਗਾ ਕਿ ਇਹਨਾਂ ਨੂੰ ਅੱਲਾਹ ਤਾਲਾ ਦੀ ਜ਼ਾਤ ਦੀ ਤਰਫੋਂ ਦਿੱਤੇ ਹੋਏ ਮੌਕਿਆਂ ਦੇ ਉੱਤੇ ਫਾਇਦਾ ਉਠਾ ਕੇ ਆਪਣੇ ਪਾਕਿਸਤਾਨ ਦੇ ਵਿੱਚ ਐਸਾ ਕੰਮ ਕਰ ਦੇਣਾ ਕਿ ਜਿਹੜਾ ਅੱਜ ਇਹ ਪਾਕਿਸਤਾਨ ਦੀ ਆਵਾਮ ਸੁੱਖ ਦਾ ਸਾਹ ਲੰਬਿਆਂ ਹੋਇਆ ਇਹਨਾਂ ਵੱਟ ਦੁਆ ਕਰਦੀ ਹੈ।
और सारे का सारा तुहाडा सामने मामलात ने वक्ती तौर के उत्ते जिहड़े गुजर रहे हैं। तो 2018 दे विच इमरान खान आया तो 2022 दे विच मतलब इक उहदे मामलात खत्म होए ने। 3 से 4 साल उन्होंने हुकूमत की है, ऐसा कहड़ा मतलब है कि इमरान खान ने अपनी आवाम दे विच मामलात का इजहार किया है कि अब साडा पाकिस्तान ही जिहड़ा सारे का सारा इमरान खान के हथ विच है। इमरान खान निशाना बिशाना है, इमरान खान वास्ते दुआ गो, इमरान खान वास्ते सन 1947 कुरबानियां मद्देनजर रखते हैं, उस सोच में मद्देनजर रखते हैं, उस नजरिए मद्देनजर रखते हैं, चल रहे हैं। लेकिन सिर्फ की है कि असं इंतकामी जंग तो देखने के अगर 30 साल हुकूमत करने वाले नाकाम होके अगर करप्ट साबित होके वह मुलक बदर हो मुलक बदर वाला नजरिया मद्देनजर रख के इमरान खान मतलब एक नाहल करार कर दिता है। जेडे 30 साल मतलब हुकूमत की नाहल नहीं है, और जिस इंसान ने मतलब है कि अपनी वफा का सबूत अपनी जिम्मेदारी में एक बाशौर नजरिए अल्लाह जरफ होने समझदारी का सबूत। जो साहब तुम ये दसो कि एक ए भी कहा जाता एक आम तासर है कि जन्नत दोजख अगले जहान भी होंगी है, लेकिन यह जानते भी तुम हिसाब देना होंगे। क्या तुम समझते इमरान खान साहब ने जो बीजिया सी वो ही कट रहे हैं, जिस तरह दूजिया पार्टिया कोर्ट कचहरिया बहाइया सजावं दवाइया इदारियां दूजिया जमातों के बकोल इदारियां उन्होंने खिलाफ उकसाया काम करने केसिस बनाने उ खान साहब अज वढ़ रहे हैं। राजा साहब जैसी करनी वैसी भरनी, जो ना माने सो करके देख, जन्नत भी है दोजख भी है, जो ना माने सो मर के देख। एक इंसान है गुनाहगार होता है, गुनाह करता है, ओनू अदालत का भी सामना करना पैंदा है, ओनू कोर्ट कचहरिया का भी सामना करना पैंदा है, ओनू जेल का भी सामना करना पैंदा है, ओनू पिंड बस्ती डिस्ट्रिक्ट मतलब कि अपने सूबे का भी सामना करना पैंदा है। अगर एक बंदा गुनाह करता है उस गुनाह को मद्देनजर रख के अपनी सजा भुगतता है। तो जेडे बंदे ने मतलब एक गुनाह किया ही नहीं है, भी इमरान खान पाकिस्तान दे विच एक मतलब के बेहतरीन रूप लैके ते इस पाकिस्तान दी आवाम वास्ते एक मसीहा बन के आया है, तो वह ना तो करप्ट है ना ही मतलब है कि उन्हें साड़ी आवाम की दौलत मतलब है कि लैके आउट ऑफ कंट्री गया, ना ही उस इमरान खान के आउट ऑफ कंट्री फ्लैट ने, ना ही उस इमरान खान के मतलब है कि आउट ऑफ कंट्री बिजनेस ने। अगर वो केसेज झूठे बने ने मतलब है कि उन्होंने नायकल करार कर दिया गया है, या मतलब है कि सोच में नैगेटिव लैके उन्होंने प्रवान चढ़ा रहे हैं, तो गुनाहगार तो नहीं है जी। बेशक उन्होंने लैके चल रहे हैं, लेकिन वो अपने बदले लै रहे हैं, वो गुनाहगार किसी एंगल नहीं है भी। एक बेहतरीन इंसान है, और जो कुछ उन्होंने पाकिस्तान के एक सबूत दिता है वफा का मुहिबे वतन होता, वो दूजिया लीडराना को देन भी नहीं होया भी। और मैं एक थोड़ी जी तो रोशनी पाना हाँ कि सारी जिंदगी राजा साहब मैं तुम नाजरीन वेखन सुनने वाले जेडे ने इन्होंने यही सुनिया है कि असि मतलब कि अंदर चीर के जरा इन्होंने को लुटी हुई दौलत लैके आवे। मैं शहबाज शरीफ साहब का बयान ने जरदारी साहब के बयान ने कि मतलब कि मैं भी इन्होंने लाहौर दिया सड़कों के उत्ते धुआं का इन्होंने को लुटी हुई दौलत लाने का। मौलाना फजल रहमान साहब के जो बयान ने ऑलरेडी तुहाडे सामने ने, जिन्होंने साडे पाकिस्तान के मतलब कतराने भी एक्सैप्ट नहीं किया है भी, और बहुत ज्यादा मतलब एक नैगेटिव एक्टिविटी का इजहार किया। अब यह 13-14 जमात जटिया होके इन्हें इमरान खान के मुकाबला करना शुरू कर दिया, तो जिंदा सबूत है कि जरा लम्मा खान साहब के क्लिप्स चलाते हैं कि जो दूजिया पार्टियां के लोगों इलेक्शन कमीशन ऑफ पाकिस्तान डिसक्वालीफाई करता सी, तो खान साहब प्रेस कॉन्फ्रेंसिस करते सन और कहते सन कि डिसक्वालीफाई वो होंगे जिन्हें कोई जुर्म किया होंगे। एनीवे चलो एक लंबी बहस है, ये दसो कि तुहाडे इंटरनेशनल चौधरी ग्रुप से वापस आ जाने तुहाडे नाम कोई पैगाम तुसी देना चाहोगे, और जेडे नवे लोग तुहाडी इस तंजीम नू ज्वाइन करना चाहते ने उन्होंने नाम कोई पैगाम देना चाहोगे। बहुत शुक्रिया भाईजान, मेरे भाईजान ने चौधरी नवाज शरीफ रियानिया साहब वो इंटरनेशनल चौधरी ग्रुप के बानी ग्रुप ने, चेयरमैन चौधरी नसीम जट साहब ने, ददरा तो चौधरी साहब जट साहब ने, चौधरी तनवीर फाजल साहब ने, उस तो बाद अपना चौधरी मुराद डोगा साहब ने, भाई अदनान लियास साहब ने, मैर इम्तियाज साहब ने, साकब साहब ने, जितने भी मतलब है कि जेडे मैं भरावान का नाम नहीं लै सकिया, वेरी सॉरी, माजरत वाह।
ਸਾਡੇ ਨਾਲ 7 ਤੋਂ 8 ਸਾਲ ਦੀ ਮੁਹੱਬਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਇਸ ਗਰੁੱਪ ਦਾ ਹਿੱਸਾ ਨੇ ਔਰ ਸਭ ਤੋਂ ਸਾਡੀ ਵੱਡੀ ਖੁਸ਼ਕਿਸਮਤੀ ਹੈ ਕਿ ਭਾਈਜਾਨ ਨਵਾਜ਼ ਸ਼ਹੀਦ ਰਿਆਣੀਆ ਸਾਹਿਬ ਬਾਨੀ ਗਰੁੱਪ ਹੋਣ ਦੇ ਨਾਤੇ ਔਰ ਸਾਡੇ ਭਾਈਜਾਨ ਸ਼ੇਰ ਬਹਾਦਰ ਸਾਹਿਬ ਜਿਹੜੇ ਕਿ ਮਰਕਜ਼ੀ ਚੇਅਰਮੈਨ ਨੇ ਕਾਫ ਲੀਕਰਾਂ ਦਾ ਨਾਂ ਤੱਲ ਕੇ ਚਾਚਾ ਜੀ ਲਿਆਕਤ ਸਾਹਿਬ ਆਫਸ਼ਾਹਪੁਰ ਵਾਲੇ ਚੇਅਰਮੈਨ ਸਾਹਿਬ ਦੇ ਸਾਹਿਬਜ਼ਾਦੇ ਨੇ ਉਹ ਇਸ ਗਰੁੱਪ ਦਾ ਹਿੱਸਾ ਨੇ। ਇਸ ਤੋਂ ਇਲਾਵਾ ਚੌਧਰੀ ਨਸਫ ਗੁਰ ਸਾਹਿਬ ਰਾਵਲਪਿੰਡੀ ਤੋਂ ਪੀਟੀਆਈ ਦੇ ਸੀਨੀਅਰ ਰਹਿਨੁਮਾ ਚੇਅਰਮੈਨ ਸਾਹਿਬ ਜਿਹੜੇ ਨੇ ਗੁੱਜਰ ਹਵੇਲੀ ਤੋਂ ਉਹ ਇਸ ਗਰੁੱਪ ਦਾ ਹਿੱਸਾ ਨੇ। ਉਹ ਸਾਨੂੰ ਆਪਣੀ ਮੁਹੱਬਤ ਤੋਂ ਆਪਣੀ ਅੱਛੀ ਐਕਟੀਵਿਟੀ ਤੋਂ ਆਪਣੇ ਮੈਂਬਰਾਂ ਤੋਂ ਉਹਦੇ ਦਰਾਨਾਂ ਨੂੰ ਅਗਾਹ ਕਰਦੇ ਰਹਿੰਦੇ ਨੇ ਔਰ ਮਤਲਬ ਇੱਕ ਬਿਹਤਰ ਮੈਸੇਜ ਦਿੰਦੇ ਰਹਿੰਦੇ ਨੇ ਕਿ ਸਾਡਾ ਨਜ਼ਰੀਆ ਸਾਡੀ ਸੋਚ ਜਿਹੜੀ ਉਹ ਇੱਕ ਬਿਹਤਰੀਨ ਸੋਚ ਦੇ ਮੁਤਾਬਕ ਹੀ ਲੈ ਕੇ ਚੱਲਣਾ ਹੈ ਔਰ ਕੋਈ ਵੀ ਅਸੀਂ ਮਤਲਬ ਇੱਕ ਗੱਲ ਹੁੰਦੀ ਹੈ ਗਰੁੱਪ ਰਿਲੇਟਡ ਜੋ ਕਿ ਇਨਸ਼ਾਅੱਲਾ ਤਾਲਾ ਸਾਡਾ ਤਗੜਾ ਪ੍ਰੋਗਰਾਮ ਹੈ ਦਸੰਬਰ ਚ ਜਾਂ ਜਨਵਰੀ ਦੇ ਵਿੱਚ ਕਿ ਅਸੀਂ ਇੱਕ ਫੇਰ ਜਿਹੜਾ ਫਲਾਈ ਕੰਮ ਕਰੀਏ ਜਿਹਦੇ ਵਿੱਚ ਦੁਖੀ ਇਨਸਾਨ ਲਈ ਵੀ ਅਸੀਂ ਦੁਬਾਰਾ ਖਿਦਮਤ ਕਰ ਸਕੀਏ ਅੱਲਾਹ ਤਾਲਾ ਦੇ ਘਰ ਕੋਈ ਐਸਾ ਮਾਲ ਕਰ ਲਈਏ ਜਿਹੜਾ ਕਿ ਸਾਡਾ ਦਿਨ ਕਿਆਮਤ ਦੇ ਬਖਸ਼ਿਸ਼ ਦਾ ਸਬਬ ਬਣ ਜਾਏ ਔਰ ਜਿਤਨੇ ਵੀ ਇਸ ਗਰੁੱਪ ਦੇ ਇਨਸਾਨ ਨੇ ਭਰਾ ਸਾਡੇ ਮੌਜੂਦ ਨੇ ਉਹਨਾਂ ਨੇ ਹਮੇਸ਼ਾ ਹੀ ਆਪਣੇ ਦੁੱਖ ਸੁੱਖ ਗਮ ਖੁਸ਼ੀ ਨੂੰ ਇੱਕ ਦੂਸਰੇ ਨਾਲ ਸ਼ਾਨਾ ਬਸ਼ਾਨਾ ਚੱਲਦਿਆਂ ਹੋਇਆ ਮੁਹੱਬਤ ਦਾ ਇਜ਼ਹਾਰ ਕੀਤਾ। ਸਹੀ ਚੋਈ ਸਾਹਿਬ ਇਹ ਤੁਹਾਡੇ ਇੰਟਰਨੈਸ਼ਨਲ ਚੌਧਰੀ ਗਰੁੱਪ ਹੈ ਤੇ ਚੈਨਲ ਵੀ ਇੰਟਰਨੈਸ਼ਨਲ ਹੈ ਪੰਜਾਬੀਆਂ ਨੇ ਡੇਰੇਦਾਰੀ ਬਣਾਈ ਹੈ ਪੰਜਾਬੀ ਰਾਕਟ ਸਾਇੰਸ ਦੀ ਇਹਨੇ ਡੇਰੇਦਾਰਾਂ ਦੀ ਇਸ ਕਾਵਿਸ਼ ਦੇ ਬਾਰੇ ਤੁਹਾਡੇ ਕੀ ਤਾਸਰਾਤ ਨੇ ਜਿੱਥੇ ਤੁਹਾਡੇ ਜੀਆਂ ਸ਼ਖਸੀਅਤਾਂ ਆਉਂਦੀਆਂ ਨੇ ਤੇ ਸਾਡੇ ਇਲਮ 'ਚ ਇਜ਼ਾਫਾ ਕਰਦੀਆਂ। ਅੱਲਾਹ ਤਾਲਾ ਦੀ ਜ਼ਾਤ ਭਾਈਜਾਨ ਤੁਹਾਨੂੰ ਸਲਾਮਤ ਰੱਖੇ ਔਰ ਪੰਜਾਬੀ ਰਾਕਟ ਸਾਇੰਸ ਨੂੰ ਹਮੇਸ਼ਾ ਬਰਕਰਾਰ ਰੱਖੇ। ਇਹ ਸਾਡੀ ਔਰ ਸਾਡੀ ਆਵਾਮ ਦੀ ਬੜੀ ਖੁਸ਼ਕਿਸਮਤੀ ਹੈ ਔਰ ਜਿਤਨੇ ਵੀ ਅਸੀਂ ਭਰਾ ਆਊਟ ਆਫ ਕੰਟਰੀ ਰਹਿੰਦੇ ਹਾਂ ਉਹ ਮਤਲਬ ਹੈ ਕਿ ਆਪਣਾ ਵਕਤ ਜਿਹੜਾ ਉਹ ਇੱਕ ਕੋਈ ਨਾ ਕੋਈ ਐਸਾ ਮੈਸੇਜ ਸਾਨੂੰ ਇਸ ਪਲੇਟਫਾਰਮ ਪੰਜਾਬੀ ਰਾਕਟ ਸਾਇੰਸ ਤੋਂ ਮਿਲਦਾ ਰਹਿੰਦਾ ਹੈ ਕਿ ਜਿਹਦੇ ਵਿੱਚ ਅਸੀਂ ਇੱਕ ਆਪਣੇ ਰੂਹ ਨੂੰ ਸਕੂਨ ਵੀ ਦਿੰਦੇ ਹਾਂ ਔਰ ਕੋਈ ਐਸਾ ਮੈਸੇਜ ਆਉਂਦਾ ਹੈ ਕਿ ਜਿਹਨੂੰ ਅਸੀਂ ਮੱਦੇਨਜ਼ਰ ਰੱਖਦੇ ਹਾਂ ਆਪਣੇ ਮੁਸਤਕਬਲ ਦਾ ਸਾਹਮਣਾ ਕਰਨੇ ਹਾਂ ਔਰ ਜਿਤਨੇ ਵੀ ਇਸ ਪਲੇਟਫਾਰਮ ਦਾ ਹਿੱਸਾ ਅਹਿਮ ਸ਼ਖਸੀਅਤ ਬਣਦੇ ਨੇ ਉਹਨਾਂ ਦੇ ਕੋਲੋਂ ਕੁਝ ਨਾ ਕੁਝ ਸਾਨੂੰ ਹਮੇਸ਼ਾ ਵਾਸਤੇ ਸਿੱਖਣ ਨੂੰ ਲੱਭਦਾ ਹੈ। ਮੇਰੀ ਦਿੱਲੀ ਦੁਆ ਹੈ ਇੰਟਰਨੈਸ਼ਨਲ ਚੌਧਰੀ ਗਰੁੱਪ ਦੇ ਉਹਦੇ ਦੌਰਾਨ ਮੈਂਬਰਾਂ ਦੀ ਤਰਫੋਂ ਮੈਂ ਰਾਜਾ ਇਮਰਾਨ ਸਾਹਿਬ ਦਾ ਔਰ ਪੰਜਾਬੀ ਰਾਕਟ ਸਾਇੰਸ ਦਾ ਤਹਿ ਦਿਲ ਤੋਂ ਮਸ਼ਹੂਰ ਹਾਂ ਕਿ ਜਿਨ੍ਹਾਂ ਨੇ ਅੱਜ ਸਾਨੂੰ ਇਸ ਪਲੇਟਫਾਰਮ ਦਾ ਹਿੱਸਾ ਬਣਾਉਂਦਿਆਂ ਹੋਇਆ ਮੁਹੱਬਤ ਤੋਂ ਨਵਾਜ਼ਿਆ ਔਰ ਅਸੀਂ ਆਪਣੇ ਦਿਲ ਦੀ ਆਵਾਜ਼ ਹੈ ਜਿਹੜੀ ਆਪਣੀ ਪਬਲਿਕ ਤੱਕ ਪਹੁੰਚਾਈ ਹੈ ਔਰ ਦਿੱਲੀ ਦੁਆ ਹੈ ਕਿ ਤੁਹਾਡੀ ਇਸੇ ਤਰ੍ਹਾਂ ਕਾਵਿਸ਼ ਤੁਹਾਡੀ ਇਸੇ ਤਰ੍ਹਾਂ ਮੁਹੱਬਤ ਹੈ ਜਿਹੜੀ ਉਹ ਹਮੇਸ਼ਾ ਬਰਕਰਾਰ ਰੱਖਦੇ ਹਾਂ ਅੱਲਾਹ ਤਾਲਾ ਇਹਦੇ ਚ ਇਜ਼ਾਫਾ ਕਰੇ ਔਰ ਇਸੇ ਤਰ੍ਹਾਂ ਖੁਸ਼ੀ ਵਾਲੇ ਲੰਮੇ ਨੇ ਜਿਹੜੇ ਤੁਸੀਂ ਆਪਣੇ ਭਰਾਵਾਂ ਨਾਲ ਆਪਣੇ ਪਬਲਿਕ ਨਾਲ ਆਪਣੇ ਏਰੀਏ ਨਾਲ ਪੰਜਾਬ ਨਾਲ ਸ਼ੇਅਰ ਕਰਦੇ ਹੋ। ਚੋਈ ਸਾਹਿਬ ਬਹੁਤ ਜ਼ਿਆਦਾ ਸ਼ੁਕਰੀਆ ਤੁਸੀਂ ਟਾਈਮ ਕੱਢਿਆ ਸੀ ਔਰ ਬੜੇ ਖੂਬਸੂਰਤ ਲਫਜ਼ਾਂ ਦੇ ਵਿੱਚ ਤੁਸੀਂ ਇਹਨਾਂ ਪੰਜਾਬੀਆਂ ਦੀ ਇਸ ਡੇਰੇਦਾਰੀ ਇਸ ਕਾਵਿਸ਼ ਦੀ ਤੁਸੀਂ ਹੌਸਲਾ ਅਫਜ਼ਾਈ ਵੀ ਕੀਤੀ ਹੈ ਔਰ ਤੁਸੀਂ ਸਾਡੇ ਇਲਮ 'ਚ ਇਜ਼ਾਫਾ ਵੀ ਕੀਤਾ। ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ। ਇਜਾਜ਼ਤ ਹੈ ਤੇ ਪ੍ਰੋਗਰਾਮ ਐਂਡ ਕਰੀਏ। ਜੀ ਭਾਈਜਾਨ ਬਹੁਤ ਸ਼ੁਕਰੀਆ। ਮੈਂ ਫਿਰ ਇੱਕ ਵਾਰੀ ਆਪਣੀ ਤਰਫੋਂ ਆਪਣੇ ਅਹੁਦੇ ਦੌਰਾਨ ਮੈਂਬਰਾਂ ਇੰਟਰਨੈਸ਼ਨਲ ਚੌਧਰੀ ਗਰੁੱਪ ਦੀ ਤਰਫੋਂ ਪੰਜਾਬੀ ਰਾਕਟ ਸਾਇੰਸ ਦਾ ਤਾਂ ਦਿਲ ਤੋਂ ਮਸ਼ਕੂਰ ਹਾਂ ਔਰ ਦਿੱਲੀ ਦੁਆਵਾਂ ਹਮੇਸ਼ਾ ਭਾਈਜਾਨ ਇਮਰਾਨ ਵਾਸਤੇ ਨੇ ਇਹਨਾਂ ਦੇ ਚੈਨਲ ਵਾਸਤੇ ਨੇ ਕਿ ਅੱਲਾਹ ਤਾਲਾ ਦੀ ਜ਼ਾਤ ਇਹਨਾਂ ਨੂੰ ਕਾਇਮ ਬਾਇਮ ਔਰ ਹਮੇਸ਼ਾ ਬਰਕਰਾਰ ਰੱਖੇ ਔਰ ਮੈਂ ਤਮਾਮ ਵੇਖਣ ਵਾਲੇ ਨਾਜ਼ਰੀਨ ਅੱਗੇ ਗੁਜ਼ਾਰਿਸ਼ ਕਰਨਾ ਵਾਂ ਕਿ ਤੁਸੀਂ ਵੀ ਭਾਈਜਾਨ ਦਾ ਹਿੱਸਾ ਬਣੋ ਇਸ ਪਲੇਟਫਾਰਮ ਦਾ ਹਿੱਸਾ ਬਣੋ ਔਰ ਇਹਨਾਂ ਦੀਆਂ ਖੁਸ਼ੀਆਂ ਵਿੱਚ ਇਹਨਾਂ ਦੀ ਮੁਹੱਬਤ ਦੇ ਵਿੱਚ ਅਦਾਫਾ ਕਰੋ। ਚੋਈ ਸਾਹਿਬ ਬਹੁਤ ਜ਼ਿਆਦਾ ਸ਼ੁਕਰੀਆ। ਪਾਕਿਸਤਾਨ ਜ਼ਿੰਦਾਬਾਦ। ਦੋਸਤੋ ਪਾਕਿਸਤਾਨੀਓ, ਅਗਰ ਚੋਈ ਸਾਹਿਬ ਦੀ ਖੂਬਸੂਰਤ ਗੁਫ਼ਤਗੂ ਤੁਹਾਨੂੰ ਪਸੰਦ ਆਈ ਹੋਵੇ ਪ੍ਰੋਗਰਾਮ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰਨਾ ਨਹੀਂ ਭੁੱਲਣਾ। ਅੱਲਾ ਸੋਨੇ ਦੇ ਵਾਲੇ। ਥੈਂਕ ਯੂ ਵੈਰੀ ਮਚ। ਥੈਂਕ ਯੂ ਜਨਾਬ, ਬਹੁਤ ਸ਼ੁਕਰੀਆ ਭਾਈ ਜਾਨ ਇਮਰਾਨ ਸਾਹਿਬ।